ਵਿਵਸਥਾ ਨੂੰ ਲੈ ਕੇ ਪੰਜਾਬ ਪੁਲਿਸ ਦੇ ਏਡੀਜੀਪੀ ਲਾਅ ਐਂਡ ਆਰਡਰ ਰੋਹਿਤ ਚੌਧਰੀ ਲੁਧਿਆਣਾ ਕਮਿਸ਼ਨਰੇਟ ਨਾਲ ਮੀਟਿੰਗ ਲਈ ਪੁੱਜੇ ਜਿੱਥੇ ਉਹਨਾਂ ਨੂੰ ਗਾਰਡ ਆਫ ਆਨਰ ਦਿੱਤਾ ਗਿਆ। ਹਾਲਾਂਕਿ ਇਸ ਮੀਟਿੰਗ ਨੂੰ ਮੀਡੀਆ ਤੋਂ ਬਹੁਤ ਦੂਰ ਰੱਖਿਆ ਗਿਆ ਸੀ, ਪਰ ਸੂਤਰਾਂ ਦਾ ਕਹਿਣਾ ਹੈ ਕਿ ਇਸ ਮੀਟਿੰਗ ਦੇ ਵਿੱਚ ਲਾਅ ਐਂਡ ਆਰਡਰ ਬਣਾਉਣ ਤੇ ਜ਼ੋਰ ਦਿੱਤਾ ਗਿਆ। ਇਹ ਟਰੱਕ ਨਿਕਲ ਗਿਆ ਭੈਣ ਜਾਣਾ ਬਸ ਉਹ ਸਾਈਕਲ ਵਾਲਾ ਵੀ ਨਿਕਲ ਗਿਆ ਉਹਦੇ ਸਾਈਕਲ ਉਹ ਦੇ ਮਾਫੀ ਛਾਲ ਸਾਈਕਲ ਮਾਰ ਕੇ ਭੱਜ ਗਿਆ ਉਹ ਟਾਇਰ ਵੱਜਣਾ ਉਹਦੇ ਕੋਲ ਗੱਡੀ ਦੇ ਨਾਲ ਟਾਇਰ ਆ ਬਚਾ ਹੋ ਗਿਆ ਇਹ ਆ ਭਾਜੀ ਦੇਖੋ ਬੰਦੇ ਦੇ ਬੰਦੇ ਦੀ ਕਿਸਮਤ ਦੇਖੋ ਬੰਦੇ ਦੀ ਭਾਜੀ ਇਹ ਔਰ ਹੋ ਗਿਆ ਧੋਂਦੇ ਲੱਗਣੇ ਟਾਇਰ ਜਾ ਕੇ ਉਹ ਬੰਦਾ ਗਿਆ ਸੀ ਉਹ ਗੀਚੀ ਗੁੱਚੀ ਤਾਂ ਉੜ ਜਾਣੀ ਸੀ ਇੱਕ ਮਿੰਟ 'ਚ ਅਤੇ ਦੇਖਿਆ ਕਿ ਇੱਕ ਟਰੱਕ ਪਲਟਿਆ ਹੋਇਆ ਸੀਗਾ ਉਹ ਇੱਕ ਆਟੋ ਉੱਤੇ ਡਿੱਗਣ ਕਰਕੇ ਆਟੋ ਵੀ ਫਿੱਸਿਆ ਹੋਇਆ ਸੀ। ਆਟੋ ਚਾਲਕ ਦੇ ਵੀ ਸੱਟਾਂ ਲੱਗੀਆਂ ਆ। ਟਰੱਕ ਡਰਾਈਵਰ ਬੋਲਣ ਦੀ ਹਾਲਤ ਵਿੱਚ ਨਹੀਂ ਸੀਗਾ, ਜਿਹਨੂੰ ਜਲਦੀ ਹੀ 108 ਐਂਬੂਲੈਂਸ ਪਾ ਕੇ ਸਿਵਲ ਹਸਪਤਾਲ ਦਾਖਲ ਕਰਾ ਦਿੱਤਾ ਆ। ਅਤੇ ਬਾਕੀ ਜਿਹੜੀ ਗੱਲਬਾਤ ਹੈ ਜਾਂਚ ਚੱਲ ਰਹੀ ਹੈ, ਦੇਖਾਂਗੇ ਐਕਸੀਡੈਂਟ ਕਿੱਦਾਂ ਹੋਇਆ, ਟਰੱਕ ਕਿੱਦਾਂ ਪਲਟਿਆ। ਟਰੱਕ ਅੰਮ੍ਰਿਤਸਰ ਤੋਂ ਆ ਰਿਹਾ ਜਲੰਧਰੀ, ਸੀਮਿੰਟ ਢੁਆਈ ਦਾ ਕੰਮ ਕਰਦਾ ਹੈ ਜੀ। ਹਾਂਜੀ ਸੱਟਾਂ ਲੱਗੀਆਂ ਆ, ਟਰੱਕ ਡਰਾਈਵਰ ਦੇ ਸੱਟਾਂ ਲੱਗੀਆਂ ਬਹੁਤ ਜ਼ਿਆਦਾ, ਆਟੋ ਵਾਲੇ ਦੇ ਵੀ ਸੱਟਾਂ ਲੱਗੀਆਂ ਆ। ਬਾਕੀ ਹੋਰ ਪਬਲਿਕ ਆਮ ਪਬਲਿਕ ਦਾ ਬਹੁਤ ਬਚਾ ਰਿਹਾ, ਕੋਈ ਜ਼ਿਆਦਾ ਨੁਕਸਾਨ ਕੋਈ ਨਹੀਂ ਹੋਇਆ। ਜਲੰਧਰ ਤੋਂ ਜਤਿੰਦਰ ਸ਼ਰਮਾ ਦੀ ਰਿਪੋਰਟ, ਚੈਨਲ 2।